अस्सलाम वालेकुम, मैं हूँ वाजिद अली बगदादी और आप देख रहे हैं औरंगज़ेब ऑफिशियल। तो आज हम निकले हैं, हमने एक नया तराना करना है पाकिस्तान का, जो कि इंशाल्लाह 14 अगस्त को आएगा, बल्कि 14 अगस्त से पहले भी रिलीज़ कर देंगे कि 14 अगस्त के लिए कर रहे हैं न्यू तराना। तो उसकी वीडियोज़ के लिए हम जा रहे हैं और लोकेशन पर जहाँ पर हमने वो तराना शूट करना है, तो आपको फिर दिखाते हैं कि कहाँ पे हमने पहुँचना है और कहाँ पे लोकेशन है और कैसे तराना शूट होता है। जी दोस्तों, वेलकम बैक अगेन। अगे मेरा कोई इंट्रो नहीं होया, तो हम थोड़े सामने अचानक मजा आ गया। तो गड्डी असी पार कर दी है, तो असी असल पहुँचे मुल्तान शहर दे विच। मुल्तान शहर दे विच DHA मुल्तान, और इस वक्त असी मौजूद हैं कश्मीर पार्क। मैं थोड़ा जहा जूम करा, थोड़ा नज़र आ जाएगा। ये जी कश्मीर पार्क फिलहाल सोचें पे इतने शूटिंग करिए, होर लोकेशन भी थोड़ा दिखावे जितने साढ़े कुछ शार्ट इतने हो जाएंगे, कुछ शार्ट जोड़े नहीं वो साढ़े हो जाएंगे उधर होर जगह पर। तो तुम रवन नाल अगर पार्क ही दिखाने और झूला इतने तुम जगह पहचानोगे। पहले भी इतने साढ़ा एक शूट हो चुके है, जगह पहचान के कमेंट सैक्शन लाजमी दसो इतने पहला गाँव शूट हो। बिल्कुल होया पहले गाँव एक शूट, तुम गाने का बोल दसना है, जगह दसनी है, फिर पता लगना है जो तुम मुहब्बत रख। वाह जी वाह, तुम फैन कितने हो, तुम दसो भी इतने पहला गाँव कि शूट हो। चेक कर सकते हो सब तो जी कमाल चीज़ है ना, वो मौसम है। अज का कैसा मौसम है, खूबसूरत। ओए क्या लोकेशन है यार। वाजिद भाई अंदर बैठे ने, क्योंकि बाहर थोड़ी जी अजे भी हबस है। मौसम है तो अच्छा, बारिश वगैरह हो गई इतने, लेकिन फिर भी जेड़ा नहीं बाहर गर्मी है पे, तपश है पे, अंदर एसी है तो अंदर ठंडा माहौल है। चलो तुम नाल व्लॉग में लाइक जरूर कर देना। जी दोस्तों, सैयद जवाद शाह तशरीफ ला चुके, वाजिद भाई सलाम लै रहे हैं, तो हूँ ये वाजिद भाई मिलते पे ने सिक्योरिटी गार्ड जेड़े ने इतों के, जिन्हों की परमिशन नाल असी तो शूट किया है। असं हूँ जा रहे हैं इन्हों की रिहायश, तो उत्थे जाके मिलेंगे थोनों। ये सफेद बादल, काले बादल आ रहे हैं सफेद बादलों को मिलने के लिए, फिर उसके बाद रोएंगे, फिर इसके बाद इनके आंसू बहेंगे और हम खुश होंगे। बारिश हो गई, बारिश हो गई। अब यहाँ से सीधा हम कराची चलते हैं, कैद आजम का मजार कराची। देखें जी आज हमारी स्पीड देखें, माशाल्लाह। जी दोस्तों, मौसम जिस तरह कितना खूबसूरत आए, तो हूँ चेक करो बारिश आ गई है और स्क्रीन तुम वेखो, चेक करो। बस कर, बारिश अंदर आती पी है, बस कर, बस कितना खूबसूरत। जी दोस्तों, है इतने एक लोकेशन है बड़ी खूबसूरत मुल्तान के लिए, चेक कर लग गया। वाजिद भाई चेक कर सन, देखो
ਜਿਵੇਂ ਬਾਹਰ ਨਿਕਲੇ ਤਾਂ ਸਾਹਮਣੇ ਫਿਰ ਦੂਸਰਾ ਨਜ਼ਰ ਆਉਂਦਾ, ਬੜਾ ਖੂਬਸੂਰਤ ਮਾਹੌਲ, ਇੱਕ ਕੈਦ ਆਜ਼ਮ ਦੀ ਮਜ਼ਾਰ ਇਹਦੇ ਵਿੱਚ, ਇਹਦੇ ਵਿੱਚ ਹੈ ਮਜ਼ਾਰ, ਮਜ਼ਾਰ ਵਿੱਚ ਹੈ, ਇਹਨੇ ਬਾਹਰੋਂ ਸਿਰਫ ਸ਼ੇਪ ਬਣਾਈ ਅੰਦਰ ਦੀ ਦੀਵਾਰ। ਇਹ ਖਾਲੀ ਪਈ ਵਿੱਚੋਂ ਜੀ ਦੋਸਤੋ, ਇਹ ਹੁਣ ਫਲੈਗ ਲਾ ਰਹੇ ਨੇ ਤੇ ਬੈਕਗ੍ਰਾਉਂਡ ਦੇ ਯੂਜ਼ ਕਰਨਗੇ, ਬੜਾ ਖੂਬਸੂਰਤ ਵਿਊ ਬਣ ਗਿਆ। ਕਿਤਨੇ ਹਨ ਭਾਈ? ਡੰਡੇ ਤਾਂ ਢੇਰ ਸਾਰੇ ਨੇ। ਪੂਰਾ ਪਾਕਿਸਤਾਨ ਜਿਹੜਾ ਨੇ ਇੱਥੇ ਮੌਜੂਦ ਹੈ, ਕਰਾਚੀ ਹੋ ਗਿਆ ਉਸ ਸਾਈਡ 'ਤੇ, ਇਹ ਪਤਾ ਨਹੀਂ ਕਿਹੜਾ, ਮੈਨੂੰ ਨਹੀਂ ਇਹਦੀ ਸਮਝ ਆ ਰਹੀ ਕਿਉਂਕਿ ਇਤਨਾ ਸ਼ਾਇਦ ਪਾਪੂਲਰ ਨਾ ਸੀ, ਉਹ ਖੈਬਰ ਹੋ ਗਿਆ, ਮਜ਼ੀਦ ਅੱਗੇ ਉਸ ਸਾਈਡ 'ਤੇ ਹੋਰ ਹਨ, ਇੱਧਰ ਫੈਸਲ ਮਸਜਿਦ ਆ ਗਈ ਹੈ, ਤੁਹਾਨੂੰ ਖਾਣੇ ਸਭ ਕੁਛ ਜਿੱਥੇ ਜਿੱਥੇ ਸ਼ੂਟ ਕਰਨਾ। ਫਿਲਹਾਲ ਪਹਿਲਾ ਟੇਕ ਨਾ ਉਹ ਇੱਥੇ ਲੈਣ ਲੱਗਿਆ, ਇਹ ਸਾਰੇ ਖੜ੍ਹੇ ਨੇ, ਵਾਜਿਦ ਭਾਈ ਸਾਹਮਣੇ ਖੜ੍ਹੇ ਨੇ, ਇਹ ਹੁਣ ਰੈਡੀ ਹੋ ਰਹੀ ਹੈ ਹਰ ਚੀਜ਼, ਅਤੇ ਉਸ ਤੋਂ ਬਾਅਦ ਅਸੀਂ ਸ਼ੂਟ ਕਰਦੇ ਹਾਂ। ਇਹ ਜੀ ਹੈ ਪਿਆ ਕੈਦ ਆਜ਼ਮ ਸਾਹਿਬ ਦੇ ਨਾਲ, ਇਹ ਲਿਆਕਤ ਸਾਹਿਬ ਹਨ, ਇਹ ਲਿਆਕਤ ਸਾਹਿਬ ਹਨ, ਅਤੇ ਅੱਗੇ ਤੁਹਾਨੂੰ ਖਾਣੇ ਇੱਧਰ ਜਨਾਬ ਅਲਾਮਾ ਇਕਬਾਲ ਸਾਹਿਬ, ਔਰ ਨਾਲ ਕੈਦ ਆਜ਼ਮ ਸਾਹਿਬ ਅਤੇ ਬਾਕੀ ਉਹਨਾਂ ਦੀ ਜਿਹੜੀ ਮੁਸਲਿਮ ਲੀਗ ਨੂਨ ਹੈ, ਮੁਸਲਿਮ ਲੀਗ ਨੂਨ ਇਹਨਾਂ ਦੀ ਆ, ਹੈ ਪਾਕਿਸਤਾਨ ਮੁਸਲਿਮ ਲੀਗ ਅਤੇ ਨੂਨ ਬਾਅਦ 'ਚ ਬਣੀ ਹੈ। ਇਹ ਜੀ ਬਾਬਾ ਸਾਹਿਬ ਹਨ, ਅਤੇ ਇਹਨਾਂ ਦੀ ਐਨਕ ਚੈੱਕ ਕਰੋ ਮਨੋਹਰ ਭਾਈ, ਇਹਨਾਂ ਦੀ ਐਨਕ ਚੈੱਕ ਕਰੋ ਨਾ, ਇਹ ਨਹੀਂ ਕਿਵੇਂ ਬਾਬੇ ਦੀ ਐਨਕ, ਇੱਕ ਆ ਖਰਾਬ ਆ, ਨਹੀਂ ਨਹੀਂ ਇਹ ਹਾਂ ਨਹੀਂ ਇਸ ਟਾਈਮ ਇਹਦੀ ਐਨਕ ਆ। ਇਹ ਬੀਬੀ ਫਾਤਿਮਾ ਕੈਦਾਂ ਦੀ ਸਿਸਟਰ, ਸਾਰੇ ਇੱਧਰ, ਇਹ ਪਹਿਚਾਣੋ ਕੌਣ ਹੈ ਮਨੋਹਰ ਭਾਈ, ਤੁਹਾਡੇ ਨੌਲੇਜ ਦਾ ਪਤਾ ਲੱਗੇ, ਇਹ ਕੌਣ ਨੇ, ਫੋਕਸ ਹੋ ਜਾ, ਇਹ ਚੌਧਰੀ ਰਹਿਮਤ ਅਲੀ ਨੇ, ਪਾਕਿਸਤਾਨ ਦਾ ਨਾਂ ਰੱਖਣ ਵਾਲੇ, ਅਤੇ ਇਹ ਹਨ ਭੈ ਬਾਬਾ ਜੀ। ਅਤੇ ਦੋਸਤੋ ਅਸੀਂ ਹੁਣ ਅੰਦਰ ਆਏ ਮੌਜੂਦ ਇਸ ਕੋਠੀ ਦੇ ਅੰਦਰ, ਕੈਮਰੇ ਸ਼ੈਮਰੇ ਲੱਗੇ ਆ ਸਾਰੇ ਵੇਖ ਰਹੇ, ਅਤੇ ਇੱਥੇ ਜਨਾਬ ਸਾਰੀ ਸੈਟਿੰਗ ਹੋ ਰਹੀ, ਝੰਡੇ ਜਿਹੜੇ ਨਹੀਂ ਵੱਧਦੇ ਜਾ ਰਹੇ ਨੇ, ਇਹ ਜੀ ਝੰਡਿਆਂ ਦੀ ਸੈਟਿੰਗ ਹੋ ਰਹੀ ਹੈ, ਵਾਜਿਦ ਭਾਈ ਵੀ ਝੰਡੇ ਜਿਹੜੇ ਨੇ ਉਹ ਸੈੱਟ ਕਰਵਾ ਰਹੇ ਨੇ, ਅਤੇ ਕਾਫੀ ਝੰਡੇ ਇੱਥੇ ਲੱਗ ਗਏ ਨੇ, ਜੇ ਬਾਕੀ ਇੱਥੇ ਪਏ ਨੇ ਉਹ ਸਾਰੇ ਝੰਡੇ ਲੈ ਸਕਦੇ, ਇਨਸ਼ਾਅੱਲਾ ਫਿਰ ਲਿਪ ਸਿੰਘ ਦੀ ਚਾਸਾਸੀ। ਮਜ਼ਾ ਆਇਆ ਕਿ ਮੌਸਮ ਬੜਾ ਖੂਬਸੂਰਤ ਹੈ, ਧੁੱਪ ਕੋਈ ਨਹੀਂ, ਅੱਗੇ ਥੋੜ੍ਹੀ ਜਿਹੀ ਬਾਰਿਸ਼ ਹੋਈ ਤੁਹਾਨੂੰ ਖਾਈਏ, ਅਤੇ ਹੁਣ ਬਾਰਿਸ਼ ਖਤਮ ਹੋ ਗਈ, ਹੋ ਸਕਦਾ ਫਿਰ ਆ ਜਾਵੇ, ਤਾਂ ਕੋਈ ਪਤਾ ਨਹੀਂ ਕਿਸੇ ਟਾਈਮ ਆ ਸਕਦੀ ਹੈ। ਚੈੱਕ ਕਰੋ ਇਸ ਤਰੀਕੇ ਵਿਊਜ਼ ਆਏਗਾ, ਮਜ਼ੀਦ ਉਹਦੇ ਵੀ ਸ਼ੂਟਿੰਗ ਕਰਾਂਗੇ, ਸਾਰੇ ਪੂਰੇ ਪਾਕਿਸਤਾਨ ਵਿੱਚ ਸ਼ੂਟਿੰਗ ਤੁਹਾਨੂੰ ਵਿਖਾਵਾਂਗੇ। ਜੀ ਦੋਸਤੋ ਅਸੀਂ ਨਾ ਜ਼ਰਾ ਘੁੰਮ ਰਹੇ ਹਾਂ, ਦੋਸਤ ਯਾਰ ਬੇਲੀ ਇਰਫਾਨ ਭਾਈ, ਵਾਜਿਦ ਭਾਈ ਦੇ ਕਜ਼ਨ ਮਨੋਹਰ ਭਾਈ,
ਉੱਥੇ ਤਸਵੀਰਾਂ ਬਣਾ ਲਈਆਂ ਹੁਣ ਜਨਾਬ ਅਸੀਂ ਤਸਵੀਰ ਬਣਾਉਣ ਲੱਗਿਆ ਉੱਥੇ, ਲੇਕਿਨ ਉੱਥੇ ਵੀ ਜਾਣੇ ਉਸ ਤੋਂ ਪਹਿਲੇ ਇਹ ਬੈਕਗਰਾਊਂਡ ਮੈਨੂੰ ਬੜਾ ਪਿਆਰਾ ਲੱਗਾ। ਮਾਸ਼ਾਅੱਲਾ ਸਾਰੇ ਜਿਹੜੇ ਨੇ ਉਹ ਪਾਕਿਸਤਾਨ ਜਿਹੜਾ ਬਣਾਇਆ ਨੇ ਇਹਨਾਂ ਲੋਕਾਂ ਬਣਾਇਆ, ਇਹਨਾਂ ਲੋਕਾਂ ਦੀ ਸਟਰਗਲ ਦੀ ਵਜ੍ਹਾ ਤੋਂ ਬਣਿਆ। ਹੁਣ ਇੱਥੇ ਜ਼ਰਾ ਫੋਟੋ ਸ਼ੋਟੋ ਲੈ ਕੇ ਨਾ ਜ਼ਰਾ ਉਹ ਡੈਮਰੀਆਂ ਮਾਰ ਲਈ ਹੈ। ਵਾਹ ਜੀ ਵਾਹ, ਕਿਆ ਬਾਤ ਹੈ ਰਫਾਨ। ਸਭ ਕੁਛ ਤਨ ਮਨ ਧਨ ਕੁਰਬਾਨ ਕਰ ਦਿਆ ਪਾਕਿਸਤਾਨ ਬਣਾਉਣ ਦੀ ਖਾਤਰ। ਸਭ ਸੇ ਜੋ ਬੜੀ ਪਾਕਿਸਤਾਨ ਕਾ ਖਾਬ ਦੇਖਾ ਜਿਸਕੇ ਦਿਲ ਮੇ ਆਇਆ ਕਿ ਹਮਾਰਾ ਕੋਈ ਨਾ ਅਲੱਗ ਹੋਣਾ। ਮੈਂ ਆਪਕੋ ਬਤਾਤਾ ਹੂੰ, ਯੇ ਨਹੀਂ ਕਿ ਉਹਨੇ ਸੋਤੇ ਹੋਏ ਖਾਬ ਦੇਖਾ। ਲੋਕੋ ਕੇ ਅਕਸਰ ਜ਼ਹਿਨ ਮੇ ਹੋਤਾ ਹੈ ਕਿ ਸ਼ਾਇਦ ਰਾਮ ਇਕਬਾਲ ਸੋਏ ਹੋਏ ਤੋ ਉਹਨਾਂ ਨੇ ਖਾਬ ਮੇ ਦੇਖਾ ਤੋ ਪਾਕਿਸਤਾਨ ਬਣ ਗਿਆ। ਮੋਹਤਰਮ ਮੋਹਸਨ ਪਾਕਿਸਤਾਨ ਜਨਾਬ ਕੈਦ ਆਜ਼ਮ ਮੁਹੰਮਦ ਜਨਾਬ ਸਾਹਿਬ, ਅਲਾਮਾ ਇਕਬਾਲ ਸਾਹਿਬ, ਚੌਧਰੀ ਰਹਿਮਤ ਅਲੀ, ਹਾਫਿਜ਼ ਜਲੰਧਰੀ ਸਾਹਿਬ, ਸਰ ਸੈਦ ਅਹਿਮਦ ਖਾਨ ਔਰ ਸਰ ਆਗਾ ਖਾਨ, ਜਿਨਕੇ ਨਾਮ ਸੇ ਸਰ ਆਗਾ ਖਾਨ ਯੂਨੀਵਰਸਿਟੀ ਪਾਕਿਸਤਾਨ ਕੀ ਇਸ ਵਕਤ ਟਾਪ ਕੀ ਯੂਨੀਵਰਸਿਟੀ ਹੈ। ਉਨਕੇ ਸਾਥ ਮੋਹਤਰਮਾ ਫਾਤਿਮਾ ਜਨਾ, ਜਨਾਬ ਮੋਹਤਰਮ ਲਿਆਕਤ ਅਲੀ ਖਾਨ, ਜਿਨਕਾ ਮੁੱਕਾ ਆਜ ਵੀ ਪੂਰੀ ਦੁਨੀਆ ਮੇ ਮਸ਼ਹੂਰ ਹੈ, ਔਰ ਉਨਕੇ ਸਾਥ ਸਰਦਾਰ ਅਬਦੁਲ ਰੱਬ ਨਿਸ਼ਤਰ ਸਾਹਿਬ ਔਰ ਜਨਾਬ ਨਵਾਬ ਮੋਹਸਿਨ ਉਲ ਮੁਲਕ। ਦੋਸਤੋ ਮੌਸਮ ਬੜਾ ਖੂਬਸੂਰਤ ਹੋ ਗਿਆ, ਰੋਮਾਂਟਿਕ ਮੌਸਮ ਹੈ। ਕਦੀ ਥੋੜ੍ਹੇ 5 ਮਿੰਟ ਬਾਅਦ, 10 ਮਿੰਟ ਬਾਅਦ, ਅੱਧੇ ਘੰਟੇ ਬਾਅਦ ਜਿਹੜੀ ਨਾ ਬਾਰਿਸ਼ ਹੋ ਜਾਂਦੀ ਹੈ, ਮੁੜ ਮੌਸਮ ਜਿਹੜਾ ਨਹੀਂ ਉਹ ਥੋੜ੍ਹਾ ਜਿਹਾ ਖੂਬਸੂਰਤ ਹੋ ਜਾਂਦਾ, ਫਿਰ ਬਾਰਿਸ਼ ਆ ਜਾਂਦੀ ਅੱਧੇ ਘੰਟੇ ਬਾਅਦ, 10 ਮਿੰਟ ਬਾਅਦ, ਮਤਲਬ ਆਪਣੇ ਟਾਈਮ ਦੇ ਮੁਤਾਬਿਕ। ਅਤੇ ਹੁਣ ਜਨਾਬ ਫੋਟੋ ਇੱਥੇ ਵੀ ਕਲਿੱਕ ਹੋ ਗਈ, ਬੜੇ ਖੂਬਸੂਰਤ ਲੋਕ ਹਨ। ਹੁਣ ਮੈਂ ਚਾਹੁੰਦਾ ਕਿ ਜ਼ਰਾ ਨਾ ਲਾਹੌਰ ਦਾ ਵਿਜ਼ਿਟ ਕਰ ਲਈਏ। ਪਾਰਕ ਆਇਆ ਤਾਂ ਮੈਂ ਸੋਚਿਆ ਤੁਹਾਨੂੰ ਵਲੌਗ ਜ਼ਰੂਰ ਬਣਾ ਕੇ ਦੇ ਦੇਵਾਂ, ਬਾਕੀ ਜਿਹੜੀ ਸ਼ੂਟਿੰਗ ਹੈ ਉਹ ਤਾਂ ਅਜੇ ਹੋਣੀ ਹੈ। ਥੋੜ੍ਹਾ ਜਿਹਾ ਨਾ ਸਟੇ ਕਰ ਰਹੇ, ਥੋੜ੍ਹਾ ਜਿਹਾ ਲੇਟ ਹੈ ਪਿਆ। ਮੈਂ ਪਹੁੰਚਿਆ ਖਲਾਂ ਇਸ ਵਕਤ ਲਾਹੌਰ, ਛੋਟਾ ਲਾਹੌਰ, ਮਿੰਨੀ ਲਾਹੌਰ, ਮੁਲਤਾਨ, ਠੀਕ ਹੈ। ਇਹਨੂੰ ਮਿੰਨੀ ਲਾਹੌਰ ਕਹਿ ਸਕਦੇ ਹੋ, ਬਲਕਿ ਮਿੰਨੀ ਪਾਕਿਸਤਾਨ ਕਹਿ ਸਕਦੇ ਹੋ, ਕਿਉਂਕਿ ਇਹ ਤਾਂ ਸਾਰੀਆਂ ਚੀਜ਼ਾਂ ਹਨ। ਔਲ ਮੈਨੂੰ ਬੁਲਾ ਰਹੇ ਯਾਰ। ਹਾਂਜੀ ਚਲੇ ਜੀ, ਫਿਰ ਮਿਲਦੇ ਹਾਂ ਯਾਰ। ਜ਼ਿਆਰਤ ਕੋਲ ਹੀ ਇੱਕ ਫੋਟੋ ਬਣਵਾਉਣੀ, ਮੈਨੂੰ ਬੜਾ ਸ਼ੌਕ ਯਾਰ, ਹਿਸਟਰੀ ਨਾਲ ਮੈਨੂੰ ਸਭ ਤੋਂ ਜ਼ਿਆਦਾ ਸ਼ੌਕ ਹੈ। ਮੈਨੂੰ ਅਗਰ ਕੋਈ ਚੀਜ਼ ਪਿਆਰੀ ਲੱਗਦੀ ਹੈ ਤਾਂ ਹਿਸਟਰੀ, ਹਿਸਟਰੀ ਜਾਂ ਫਿਰ ਉਹਨੂੰ ਕੀ ਕਹਿ ਸਕਦੇ ਹੋ, ਯਾਨੀ ਕਿ ਅਗਰ ਮੈਂ ਆਪਣੀ ਜ਼ਬਾਨ ਸਮਝਾਵਾਂ ਕਿ ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ, ਪੁਰਾਣੇ ਜ਼ਮਾਨੇ ਦੀ ਕੋਈ ਵੀ ਚੀਜ਼ ਹੈ, ਚਾਹੇ ਕੋਈ ਛੋਟੀ ਜਿਹੀ ਲਾਲਟੈਨ ਹੀ ਕਿਉਂ ਨਾ ਹੋਵੇ, ਮੈਨੂੰ ਬੜੀ ਮੁਹੱਬਤ ਹੈ ਉਸ ਨਾਲ। ਜੀ ਦੋਸਤੋ, DHA ਦਾ ਖੂਬਸੂਰਤ ਤੁਹਾਨੂੰ ਇੱਕ ਲਾਇਬ੍ਰੇਰੀ ਵਿਖਾਉਂਦੇ ਹਾਂ। ਇਹ ਲਾਇਬ੍ਰੇਰੀ ਅੱਗੇ ਅਸੀਂ ਗੁਜ਼ਰੇ ਹਾਂ ਇੱਥੋਂ ਰਲੇ ਸਾਰੇ ਦੋਸਤ, ਉਸ ਟਾਈਮ ਜਿਹੜਾ ਨਹੀਂ ਵਾਜਿਦ ਭਾਈ ਵੀ ਨਾਲ ਹਨ, ਲੇਕਿਨ ਉਸ ਟਾਈਮ ਲਾਈਟਿੰਗ ਕੋਈ ਨਾ, ਮੈਂ ਆਖਿਆ ਚਲੋ ਤੁਹਾਨੂੰ ਵਿਖਾ ਦੇਣਾ। ਅਰਫਾਨ ਭਾਈ ਵੀ ਨਾਲ ਹੈ, ਬੜੀ ਖੂਬਸੂਰਤ ਲੋਕੇਸ਼ਨ ਹੈ। ਇੱਥੇ ਵੀ ਕੋਈ ਨਿਜ਼ਾਮ ਹੋਣਾ ਚਾਹੀਦਾ ਸ਼ੂਟਿੰਗ ਦਾ, ਕਰਦੇ ਹਾਂ ਇਨਸ਼ਾਅੱਲਾ, ਹੁਣ ਅੱਗੋਂ ਕੰਮ ਹੀ ਹੋਊਗਾ। ਜੀ ਦੋਸਤੋ, ਜਿਸ ਟਾਈਮ ਅਸੀਂ ਗੱਡੀ ਦੇ ਵਿੱਚ ਜਾ ਰਹੇ ਸੀ ਨਾ, ਤਾਂ ਉਹ ਇਸ ਜਗ੍ਹਾ 'ਤੇ ਅਸੀਂ ਆ ਰਹੇ ਸੀ। ਹੁਣ ਇੱਥੇ ਵਾਜਿਦ ਭਾਈ ਬੈਠੇ ਨੇ, ਵਾਜਿਦ ਭਾਈ ਇੱਥੇ ਟੀਨ ਪੈਕ ਵਗੈਰਾ ਪੀਤੇ ਨੇ ਅਤੇ ਬਿਸਕੁਟ ਵਗੈਰਾ ਖਾਏ ਨੇ, ਮਤਲਬ ਥੋੜ੍ਹੀ ਫਰੈਸ਼ਮੈਂਟ ਕੀਤੀ ਹੈ। ਅਤੇ ਇਹ ਹਨ ਜਿਨ੍ਹਾਂ ਜਨਾਬ ਸਾਨੂੰ ਪਰਮਿਸ਼ਨ ਦਿੱਤੀ ਹੈ, ਨਾਮ ਦਾ ਤਾਂ ਮੈਂ ਤਾਰਫ ਨਹੀਂ ਕਰਵਾ ਸਕਦਾ, ਮੈਨੂੰ ਪਤਾ ਕੋਈ ਨਹੀਂ। ਇਹ ਹਨ ਇਰਫਾਨ ਭਾਈ ਦੇ ਕੁਛ ਜਾਣਨੇ ਵਾਲੇ, ਕਿਉਂਕਿ ਇਰਫਾਨ ਭਾਈ ਕਾਫੀ ਦੇਰ ਜਿਹੜੇ ਨੇ ਮੁਲਤਾਨ ਕੰਮ ਕੀਤਾ ਹੈ, ਅਤੇ ਹੁਣ ਬੈਠੇ ਨੇ ਵਾਜਿਦ ਭਾਈ ਬੈਠੇ ਨੇ ਨਾਲ, ਮੈਂ ਬੈਠਾ ਨਾਲ, ਸਿਕਿਉਰਟੀ ਵਾਲੇ ਭਾਈ ਬੈਠੇ ਨੇ ਜਿਹੜੇ ਮੈਨੇਜਮੈਂਟ ਕਰਦੇ ਨੇ, ਅਤੇ ਇੱਧਰ ਵੀ ਮੈਨੇਜਮੈਂਟ ਟੀਮ ਸਾਰੀ ਬੈਠੀ। ਜੀ ਦੋਸਤੋ, ਸਾਰੇ ਰੈਡੀ ਹੋ ਗਏ ਨੇ ਅਤੇ ਵਾਜਿਦ ਭਾਈ ਵੀ ਬਿਲਕੁਲ ਰੈਡੀ, ਹੁਣ ਸ਼ੂਟ ਜਿਹੜੇ ਨੇ ਸਟਾਰਟ ਹੋਣ ਲੱਗਾ। ਫਸਟ ਟੇਕ ਹਮ ਹੈ ਪਾਕਿਸਤਾਨ। ਜੀ ਡਾਇਰੈਕਟਰ ਸਾਹਿਬ ਸਮਝਾ ਰਹੇ ਨੇ ਹੁਣ DOP ਨੂੰ, ਅਤੇ ਵਾਜਿਦ ਭਾਈ ਜਿਹੜੇ ਨੇ ਆਪਣੀ ਲੋਕੇਸ਼ਨ 'ਤੇ ਖੜ੍ਹੇ ਠੀਕ ਹਨ। ਪਿੱਛੇ ਨਜ਼ਾਰੇ ਕਾਇਦ ਕੇ ਇਕਬਾਲ ਕੇ
ਦੁਬਾਰਾ ਕਾਇਦ ਕੇ ਇਕਬਾਲ ਕੇ ਜੀ ਦੋਸਤੋ ਉੱਥੇ ਹੁਣ ਟੇਕ ਹੋ ਰਿਹਾ ਉਹਦੇ ਕਰੀਬ ਮੈਂ ਜ਼ਿਆਦਾ ਜਿਹੜਾ ਨਾ ਬੋਲ ਨਹੀਂ ਸਕਦਾ ਪਿਆ ਮੈਂ ਕਿਹਾ ਚਲ ਥੋੜ੍ਹਾ ਜਿਹਾ ਪਿੱਛੇ ਹੋ ਜਾਵਾਂ ਯਾਰ ਬੜਾ ਖੂਬਸੂਰਤ ਵਿਊ ਮੈਨੂੰ ਲੱਗ ਰਿਹਾ ਸ਼ੂਟ ਗਾਣਾ ਮਤਲਬ ਕਿ ਤਰਾਨਾ ਬਹੁਤ ਜਲਦੀ ਆਏਗਾ ਹਾਂਜੀ ਕੀ ਹਾਲ ਹੈ ਮੁਕੰਮਲ ਹੋ ਗਿਆ ਹੁਣ ਨੈਕਸਟ ਹੋਰ ਲੋਕੇਸ਼ਨ ਤੇ ਜਾਸ ਜੀ ਦੋਸਤੋ ਹੁਣ ਸਾਡਾ ਦੂਸਰਾ ਟੇਕ ਸਟਾਰਟ ਹੈ ਉਹ ਵੀ ਮਾਸਟਰ ਟੇਕ ਫਿਰ ਵਾਜਿਦ ਭਾਈ ਦਾ ਫੋਨ ਵੱਜਣ ਲੱਗ ਗਿਆ ਦੁਬਾਰਾ ਕਾਇਦੇ ਸੇ ਯਾਨੇ ਖੜੇ ਹੋ ਕੇ ਕਾਇਦ ਕੇ ਜਦੋਂ ਹੁਣ ਦੂਸਰਾ ਇੱਥੇ ਕੋਈ ਸ਼ਾਟ ਲੈਣ ਲੱਗੇ ਨੇ ਵਾਜਿਦ ਭਾਈ ਦਾ ਫੈਸਲ ਮਸਜਿਦ ਦੇ ਕੋਲ ਬੜਾ ਖੂਬਸੂਰਤ ਵੀ ਜੀ ਦੋਸਤੋ ਹੁਣ ਅਸੀਂ ਮੀਨਾਰੇ ਪਾਕਿਸਤਾਨ ਪਹੁੰਚ ਗਏ ਇਹ ਉਹਦੀ ਡੰਮੀ ਹੈ ਅਤੇ ਇਸ 'ਤੇ ਉਹਨੇ ਸ਼ੂਟ ਕਰਨ ਲੱਗਿਆ ਇੱਕ ਦੋ ਟੇਕਾਂ ਇੱਥੇ ਲੈਣਗੇ ਜੀ ਦੋਸਤੋ ਹੁਣ ਇੱਥੇ ਮੁਕੰਮਲ ਫਲੈਗਸ ਵਗੈਰਾ ਜਿਹੜੇ ਲੱਗ ਚੁੱਕੇ ਨੇ ਅਤੇ ਹੁਣ ਜਿਹੜਾ ਤੀਸਰਾ ਹੈ ਪਿਆ ਦੋ ਉੱਥੇ ਕਿਤੇ ਤੀਸਰਾ ਇੱਥੇ ਸ਼ੂਟ ਹੋਣ ਲੱਗਾ ਤੀਸਰਾ ਟੇਕ ਲੈਂਦੇ ਹਾਂ ਆਵਾਜ਼ ਵੀ ਚੈੱਕ ਕਰ ਰਹੇ ਜੀ ਦੋਸਤੋ ਹੁਣ ਥਰਡ ਟੇਕ ਸਟਾਰਟ ਹੋਣ ਲੱਗਾ ਵਾਜਿਦ ਭਾਈ ਖੜ੍ਹੇ ਹੋ ਗਏ ਬੈਕਗਰਾਊਂਡ ਸਾਡਾ ਇਹ ਆ ਰਿਹਾ ਇਸ ਵਕਤ ਇਹ ਪਿੱਛੇ ਬੁਲਾ ਰਿਹਾ ਹੈਗਾ ਸਾਰਾ ਕੁਛ ਹਮ ਹੈ ਹੌਸਲੇ ਹਿੰਮਤ ਵਾਲੇ ਦੁਬਾਰਾ ਸਰਹੱਦ ਕੇ ਹੈ ਹਮ ਰਖਵਾਲੇ ਹਮ
ਜੀ ਦੋਸਤੋ ਹੁਣ ਫੁੱਲ ਮਾਸਟਰ ਫਰੇਮ ਵਿੱਚ ਆਏਗਾ ਪੂਰਾ, ਯਾਨੀ ਕਿ ਵਿਊ ਆਏਗਾ ਕਲੋਜ਼ ਆਈ। ਸਾਰੀ ਟੀਮ ਹੁਣ ਪਿੱਛੇ ਆ ਗਈ ਕਿਉਂਕਿ ਫੁੱਲ ਆਏਗਾ, ਇੱਥੋਂ ਵਿਊ ਆਏਗਾ, ਪੂਰਾ ਮਾਹੌਲ ਆਏਗਾ ਖੂਬਸੂਰਤ। ਉੱਧਰ ਜ਼ਿਆਰਤ ਔਰ ਉੱਧਰ ਖੈਬਰ, ਇਹ ਹੋ ਗਿਆ ਚਾਈਨਾ ਕਾ ਕੋਈ ਗੇਟ ਹੈ, ਔਰ ਯਹਾਂ ਪੇ ਕੈਦ ਆਜ਼ਮ ਕਾ ਮਜ਼ਾਰ, ਔਰ ਯਹਾਂ ਪੇ ਮੀਨਾਰ ਪਾਕਿਸਤਾਨ, ਔਰ ਵਹਾਂ ਪੇ ਫੈਸਲ ਮਸਜਿਦ। ਇਹ ਸਾਰੀ ਚੀਜ਼ਾਂ ਇਸੀ ਪਾਕ ਕੇ ਅੰਦਰ ਮੁਲਤਾਨ ਕੇ ਅੰਦਰ DHA ਮੁਲਤਾਨ। ਹੁਣ ਫਲੈਗ ਵੀ ਫੜ ਲਿਆ ਵਾਜਿਦ ਭਾਈ ਨੇ, ਤਾਂ ਫਲੈਗ ਵੀ ਨਾਲ ਨਾਲ ਅਤੇ ਲਹਿਰਾਉਣਗੇ। ਜੀ ਦੋਸਤੋ ਹੁਣ ਸਾਡਾ ਤਕਰੀਬਨ ਲਾਸਟ ਜਿਹਾ ਟੇਕ ਚੱਲਦਾ ਪਿਆ, ਉਸ ਤੋਂ ਬਾਅਦ ਅਸੀਂ ਇਨਸ਼ਾਅੱਲਾ ਘਰ ਵੱਲ ਵੈਸੋ, ਘਰ ਚਲੇ ਵੈਸੋ। ਤੁਹਾਨੂੰ ਅਗਰ ਵਲੋਗ ਪਸੰਦ ਆ ਰਿਹਾ ਤਾਂ ਤੁਸੀਂ ਜ਼ਰੂਰ ਇਸ ਨੂੰ ਲਾਈਕ ਕਰੋ, ਔਰ ਆਪਣੀ ਰਾਏ ਜਿਹੜੀ ਕਮੈਂਟ ਸੈਕਸ਼ਨ ਦੇ ਅੰਦਰ ਲਾਜ਼ਮੀ ਦੇ ਜੀ। ਅਤੇ ਹੁਣ ਬਿਲਕੁਲ ਐਂਡ 'ਤੇ ਕੰਮ ਚੱਲਦਾ, ਸਮੇਂ ਵਾਲਾ ਬਾਈ ਕੀ ਹਾਲ ਹੈ।